बेकार रूट आया, छोटे छोटे साइज के जो बूटे आई सफाई कर दौ, क्योंकि जिदा कि सानू पंजाब गवर्नमेंट की हिदायत थी कि आला दुआला जरा साफ रखा। मेरी हाजरी के किसी ने भी किया, हस्पताल बंद होने तो बाद भावें किसी ने दरख्तों की जी कटाई नहीं। सूबा सरकार दिन प्रतिदिन प्रदूषित हो रहे वातावरण को बचाने लिए वध तो वध दरख्त लगाने का ढिंडोरा पिट रही है। हर साल नवे दरख्त लगाने लिए ते पुराने दरख्तों को संभालने लिए सरकारी खजाने विचों भारी रकम भी खर्च हो रही है। सरकारां ते विभाग वालों किए वाधे जमीनी पद्धर से अमली जामा पहनाने की बजाय दफ्तर कागजा फाइलों के अलमारियों के कैद होकर रह गए हैं। इसकी ताज़ा मिसाल प्राइमरी हैल्थ सेंटर पालदी देखने मिली, जो सारे कानूनों नूं छिक्के ते टंगदे होए हस्पताल विच दर्जना दे करीब हरे भरे दरख्तों की कटाई करवा दी गई। कई दिनों तो लगातार चल रही कटाई दौरान वड्डी मात्रा विच लक्कड़ नूं बीती देर रात मैलपुर पुलिस ने छोटा हाथी समेत काबू कर लिया। हस्पताल के अंदर सफाई कराने के बहाने करीब 37 दरख्त कट दिए गए, जिन्हां दे विच निम, पिपल, जामण, आमला, सरीं आदि दरख्त शामिल दसे जा रहे हैं। SMO नूं जदों इस संबंध में पूछा गया तो उन्होंने किहो जिहा जवाब दिता, तुहानूं ਉਹ ਵੀ ਸੁਣਾ ਦਿੰਦੇ ਹਾਂ। ਉਹਨਾਂ ਨੂੰ ਇਹ ਕਿਹਾ ਸੀਗਾ ਕਿ ਜਿਹੜਾ ਥੱਲੇ ਗਰਾਊਂਡ ਲੈਵਲ 'ਤੇ ਕੋਈ ਛੋਟਾ ਬੂਟਾ ਬੇਕਾਰ ਬੂਟਾ ਆ, ਛੋਟੇ ਛੋਟੇ ਸਾਈਜ਼ ਦੇ ਜਿਹੜੇ ਬੂਟੇ ਆ, ਉਹ ਤੁਸੀਂ ਸਾਡੀ ਸਫਾਈ ਕਰ ਦਿਓ, ਕਿਉਂਕਿ ਜਿੱਦਾਂ ਕਿ ਸਾਨੂੰ ਪੰਜਾਬ ਗਵਰਨਮੈਂਟ ਦੀ ਹਿਦਾਇਤ ਸੀਗੀ ਕਿ ਆਲਾ ਦੁਆਲਾ ਜਿਹੜਾ ਉਹ ਸਾਫ਼ ਰੱਖਣਾ ਹੈ, ਅਤੇ ਅਸੀਂ ਕਿਸੇ ਵੀ ਬੰਦੇ ਨੂੰ ਕੋਈ ਰੋਟੀ ਜਾਂ ਬਰਬਰੀ ਜਾਂ ਰਿਟਰਨ ਕਦੀ ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ ਇੱਥੇ ਆ ਕੇ ਕੋਈ ਟਰਾਫੀ ਜਿਹੜੀ ਤੁਸੀਂ ਘੱਟ ਵੱਟ ਕਰੋ। ਸਾਡੇ ਕੋਲ ਇੱਥੇ ਕੋਈ ਫਾਰਮੈਸੀ ਅਫਸਰ ਮੁੰਡਾ ਸੀਗਾ, ਅਸੀਂ ਉਹਨੂੰ ਕਿਹਾ ਸੀਗਾ ਕਿ ਜੇ ਕੋਈ ਬੰਦਾ ਮਤਲਬ ਕਿ ਜਿਹੜਾ ਛਾਂਗ ਵਗੈਰਾ ਹੁੰਦਾ ਆ ਜੇ ਛਾਂਗ ਲਿਜਾ ਕੇ ਜੇ ਕਿਸੇ ਨੂੰ ਹੁੰਦ ਲੋੜ ਤਾਂ ਉਹ ਬੰਦਾ ਅਸੀਂ ਸਾਡੀ ਸਫਾਈ ਕਰ ਦੇਵੇ ਇੱਥੇ ਛਾਂਗ ਉਹ ਲੈ ਜਾਵੇ। ਮੈਨੂੰ ਇਸ ਬਾਰੇ ਕਦੇ ਕਿਸੇ ਨੇ ਨਹੀਂ ਦੱਸਿਆ। ਇੱਕ ਜਿਹੜਾ ਸਰੀਂ ਲੇਟੈਸਟ ਵੱਡ ਹੋਇਆ ਉਹਦੇ ਬਾਰੇ ਮੈਨੂੰ ਪਤਾ ਲੱਗਿਆ ਸੀਗਾ, ਪਰ ਅਸੀਂ ਜਿਹਨਾਂ ਬੰਦਿਆਂ ਨੇ ਵੀ ਇਹ ਗਲਤ ਕੰਮ ਕੀਤਾ ਉਹਦੇ 'ਤੇ ਅਸੀਂ ਇਨਫੋਰਮੇਸ਼ਨ ਮੈਨੂੰ ਇੱਕ ਮਾਤਾ ਦੇ ਪੁੱਤਰ ਵੇਖਿਆ, ਉਹਨਾਂ ਨੇ ਵੀ ਦੱਸਿਆ ਸੀਗਾ ਅਤੇ ਮੇਰੇ ਸਟਾਫ ਨੇ ਮੈਨੂੰ ਦੱਸਿਆ ਸੀਗਾ ਕਿ ਅਸੀਂ ਉਹਨਾਂ ਨੂੰ ਰੋਕਦੇ ਸੀਗੇ, ਲੇਕਿਨ ਉਹ ਬੰਦੇ ਪਤਾ ਨਹੀਂ ਕਾ ਕਿਸ ਕਿੱਦਾਂ ਸੀਗੇ, ਉਹ ਰੋਕੇ ਨਹੀਂ। 3 ਛੁੱਟੀਆਂ ਸੀਗੀਆਂ ਮੈਨੂੰ, ਕੁਛ ਮੇਰੀ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਮੈਨੂੰ 2 ਵਾਰੀ ਲੁਧਿਆਣੇ ਜਾਣਾ ਪਿਆ ਆਪਣੀ ਸਿਹਤ ਕਰਕੇ ਦਵਾਈ ਲੈਣ ਵਾਸਤੇ, ਬਾਕੀ ਟਾਈਮ ਤਾਂ ਮੈਂ ਇੱਥੇ ਸੀਗਾ ਜੀ। ਪਰ ਮੇਰੀ ਹਾਜ਼ਰੀ ਦੇ ਵਿੱਚ ਜਿੰਨਾ ਟਾਈਮ ਮੈਂ ਇੱਥੇ 9 ਤੋਂ 3 ਰਹਿੰਦਾ ਹਾਂ, ਮੇਰੀ ਹਾਜ਼ਰੀ ਦੇ ਵਿੱਚ ਨਹੀਂ ਕਿਸੇ ਨੇ ਵੀ ਕੀਤਾ। ਹਸਪਤਾਲ ਬੰਦ ਹੋਣ ਤੋਂ ਬਾਅਦ ਭਾਵੇਂ ਕਿਸੇ ਨੇ ਦਰਖਤਾਂ ਦੀ ਜਿਹੜੀ ਕਟਾਈ ਤੁਸੀਂ ਕਹਿੰਦੇ ਕੀਤੀ, ਨਹੀਂ ਮੇਰੇ ਨੋਟਿਸ 'ਚ ਕੋਈ ਗੱਲ ਨਹੀਂ ਆਈ। ਪਿਛਲੇ ਪਾਸੇ ਤਾਂ ਕਿਉਂਕਿ ਕਾਫੀ ਜ਼ਿਆਦਾ ਬੂਟੇ ਝਾੜੀਆਂ ਬੂਟੇ ਸੀਗੇ, ਇਸ ਕਰਕੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਸੀਗਾ ਪਿੱਛੇ ਜਾਣ ਨੂੰ, ਕਿਉਂਕਿ ਸੱਪ ਬਹੁਤ ਫਿਰਦੇ।